सत श्री अकाल दोस्तों, चैनल पंजाब न्यूज़ अपडेट देख रहे सारे ही स्रोतियां नूं जी आयां नूं जी। सूबे पंजाब दीआं वड्डीआं चोणवीआं खबरां दा स्पैशल बुलेटिन प्राइम टाइम लैके हाजिर हाँ जी। वीडियो नूं शुरू तो लैके अंत तक जरूर देखियो तां जो तुहाडे तों सूबे पंजाब दी कोई भी निक्की अते वड्डी खबर मिस ना होवे। दोस्तों शुरुआत करते हैं, पंजाब दे विच आम आदमी पार्टी 20 साल तक राज करेगी, सीएम भगवंत मान का वड्डा दावा। दोस्तों तुहाडे की विचार ने तुसी कमेंट सैक्शन दे विच यस जा नो नाल अपने कीमती विचार रख सकते हो। पर उधर पंजाब दे मुख्यमंत्री भगवंत मान ने कहा कि विरोधी पार्टियां कह रही ने कि आम आदमी पार्टी को सरकार चलाउण दा तजर्बा नहीं, 6 महीने सरकार नहीं चलेगी, पर सत्ता में आने तो बाद असी मुफ्त बिजली की, मुफ्त महला क्लीनिंग खोले, भ्रष्टाचार खत्म किए। मुख्यमंत्री भगवंत मान ने कहा कि विरोधी धिर के सारे वड्डे चेहरे, चाहे वह कैप्टन अमरिंदर सिंह होण, प्रकाश सिंह बादल, सुखबीर सिंह बादल, नवजोत सिद्धू, बिक्रम मजीठिया, चरणजीत चन्नी, ये सारे हार गए। असी जिस तरह के काम कर रहे हैं लोगों को दसना चाहते हैं। पंजाब के लोगों का कहना है कि असी 2 साल नहीं सगो 20 साल तक सत्ता के रहन वाले हाँ। पंजाब दे लोक साढ़े नाल हन ते असी हर रोज़ पंजाब दे लोकां लई काम करदे रहांगे। MLA सरबजीत कौर मानुके नूं वड्डा झटका, NRI माता नूं मिलिया कोठी दा कब्जा, रात नूं चुप चपीते बनी सहमति। SP हरिंदर सिंह परमार दे दफ्तर विच NRI अमरजीत कौर ते उन्हां दे नाल कैनेडा तों आई उन्हां दी नूं कुलदीप कौर धालीवाल अपने रिश्तेदारां नाल पहुंचे, तां दूजी धिर वालों कोठी खरीदण दा दावा करन वाले करम सिंह भी पहुंचे। SP हरिंदर सिंह परमार की हाजरी में दोवां धिरां विचाले सहमति बन गई, कोठी NRI बजुर्ग माता नूं वापस करन दा फैसला हो गया। इस तों बाद करम सिंह वालों बकायदा तौर पर एक हल्फिया बयान भी दिता, जिस दे विच करम सिंह ने बयान दिता कि मैं NRI अमरजीत कौर की 3 मंजिला कोठी 11 मई 2023 फर्जी रजिस्टरी करवा के अपने नाम करवाली सी। मैनू अशोक कुमार ने धोखे नाल अमरजीत कौर की कोठी की पावर ऑफ अटारनी अपने नाम दिखाई, जो कि बाद विच मैं रजिस्टरी करवाई। इस तो बाद उस दे वल्लों की कहा गया तुसी चैनल ते पाई शॉर्ट वीडियो दे विच देख सकते हो। बिग न्यूज़ फ्रॉम पंजाब, अज ज्ञानी हरप्रीत सिंह दे अस्तीफे लई पाया सी सियासी दबाव, जथेदार का वड्डा खुलासा। श्री अकाल तख्त साहब के सबका जथेदार ज्ञानी हरप्रीत सिंह ने अज अपने अस्तीफे संबंधी वड्डे खुलासे किए हैं। जथेदार ज्ञानी हरप्रीत सिंह ने इशारिया ही इशारिया में दस दिता उन्होंने उत्ते सियासी दबाव पाया गया, जिस करके उन्होंने अहदे तो अस्तीफा दे दिता। अमृतसर साहिब के प्रैस कानफ्रेंस दौरान सवाल किया गया कि तुहाडा अस्तीफा लिया गया है जां तुसीं आप दिता, तो फिर तुहाडे ते कोई दबाव पाया गया? इस संबंधी जानकारी देंदे हुए सिंह साहब ने अपने एक पुराने इंटरव्यू का हवाला देंदे कहा है कि जदों मैं इंग्लैंड एक चैनल में इंटरव्यू दिती सी, जिस विच मैं कहा सी कि जदों मेरे ते सियासी दबाव पाया जाएगा तो मैं तो आप ही आप अपने घर चला जावांगा, सो मैं हुण अस्तीफा दे दिता, मैं अपनी इच्छा मुताबक ही अस्तीफा दिता है। मैं आस्ट्रेलिया जाण तो पहला श्रोमणी कमेटी नूं दोवां तख्तां तो सेवा मुक्त करने कहा, पर श्रोमणी कमेटी ने मेरी तख्त श्री दमदमा साहिब की सेवा जारी रखी है। स्कूल ऑफ एमिनेस के विद्यार्थियों मुफ्त मिलेगी वर्दी, NIFT बेंगलुरु को मिली डिजाइनिंग की जिम्मेवारी। पंजाब सरकार वालों स्थापित स्कूल ऑफ एमिनेस में पढ़ते विद्यार्थियों का पहरावा प्राइवेट स्कूलों वांग ही खास होगा। सरकार विद्यार्थियों को यह ड्रैस मुफ्त देगी, ड्रैस के डिजाइन करने की जिम्मेवारी नैशनल इंस्टीट्यूट ऑफ फैशन टेक्नोलॉजी बेंगलुरु को सौंपी गई है। संस्था वालों आने वाले दिनों के पहरावे अंतम खरड़ा तैयार कर लिया जाएगा। अंदाजा है कि ड्रैस करीब 4000 रुपए के तैयार होगी। हालांकि सरकार के वलों विद्यार्थियों ड्रैस फ्री के मुहैया करवाई जाएगी। इन्होंने स्कूलों के नाल नाल हुण सूबे के सारे सरकारी स्कूलों के बाहर सुरक्षा गार्ड तैनात रहेंगे। ये गार्ड स्कूल शुरू होने तो पहला तो छुट्टियां दौरान स्कूल के बाहर तैनात रहेंगे, तो लगातार ट्रैफिक को चलाने की जिम्मेवारी भी संभालेंगे। कैमरों तो लैके अति आधुनिक लैब सहूलतों के नाल स्कूलों नूं लैस कर दिता गया। क्लासरूम में 32 तो वध विद्यार्थी नहीं होंगे। PSPCL लोगों के घरों चो अचानक कर रही है छापेमारी। पंजाब राज पावर कारपोरेशन लिमिटेड के अधिकारियों की अगवाई च स्थानक तरन तारण शहर के वख-वख
ਮੁਹੱਲਿਆਂ ਦੇ ਵਿੱਚ ਛਾਪੇਮਾਰੀ ਕਰਦੇ ਹੋਏ 10 ਦੇ ਕਰੀਬ ਚੋਰੀ ਦੀਆਂ ਵਾਰਦਾਤਾਂ ਦਾ ਪਤਾ ਲੱਗਾ। ਲੱਖਾਂ ਰੁਪਏ ਦਾ ਜੁਰਮਾਨਾ ਲਾਉਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਅਨੁਸਾਰ ਇਨਫੋਰਸਮੈਂਟ ਵਿਭਾਗ ਦੇ ਅਧਿਕਾਰੀਆਂ ਦੀ ਕਾਰਵਾਈ ਵਿੱਚ ਵੱਡੀ ਗਿਣਤੀ 'ਚ ਬਿਜਲੀ ਮੁਲਾਜ਼ਮਾਂ ਸਮੇਤ ਕਈ ਲੋਕਾਂ ਦੇ ਘਰਾਂ ਵਿੱਚ ਛਾਪੇਮਾਰੀ ਕੀਤੀ ਗਈ। ਟੀਮ ਵੱਲੋਂ ਇੱਕ ਵਪਾਰਕ ਅਤੇ ਨੌਕਰੇਲੂ ਖਪਤਕਾਰਾਂ ਵੱਲੋਂ ਬਿਜਲੀ ਚੋਰੀ ਦਾ ਪਤਾ ਲਾਇਆ ਗਿਆ ਅਤੇ ਇਸ ਕਾਰਵਾਈ ਦੌਰਾਨ ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਨੇ ਦੱਸਿਆ ਕਿ ਸਰਕਾਰ ਵੱਲੋਂ ਪਹਿਲਾਂ ਵੀ 600 ਬਿਜਲੀ ਯੂਨਿਟ ਮੁਫ਼ਤ ਦੇਣ ਦੀ ਸਹੂਲਤ ਦਿੱਤੀ ਜਾ ਰਹੀ ਹੈ, ਪਰ ਫਿਰ ਵੀ ਕੁਝ ਲੋਕ ਬਿਜਲੀ ਚੋਰੀ ਕਰ ਰਹੇ ਨੇ। ਮੀਟਰਾਂ ਦੀ ਰੀਡਿੰਗ ਵੀ ਦਰਜ ਨਹੀਂ ਕੀਤੀ ਕਿ ਜਿਸ ਨੂੰ ਮੀਟਰ ਰੀਡਰਾਂ ਦੇ ਵੱਲੋਂ ਲਏ ਗਏ ਰਿਕਾਰਡ ਨਾਲ ਜੋੜਿਆ ਜਾਵੇਗਾ। ਖਬਰ ਬਠਿੰਡਾ ਤੋਂ, ਜਿੱਥੇ ਨਾਬਾਲਗ ਕੁੜੀ ਨੂੰ ਕੱਢ ਕੇ ਲੈ ਗਿਆ ਗਵਾਂਢੀਆਂ ਦਾ ਮੁੰਡਾ। ਕਾਰਵਾਈ ਨਾ ਹੋਣ ਦੁੱਖੋਂ ਪਿਓ ਨੇ ਥਾਣੇ ਦੇ ਮੂਹਰੇ ਖੜ ਕੇ ਪੀਤੀ ਸਪਰੇਅ, ਹੋਈ ਮੌਤ ਤਲਵੰਡੀ ਸਾਬੋ ਤੋਂ। ਬਹੁਤ ਹੀ ਦਰਦਨਾਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨਾਬਾਲਗ ਧੀ ਦੇ ਪਿਤਾ ਨੇ ਥਾਣੇ ਮੂਹਰੇ ਜ਼ਹਿਰੀਲੀ ਦਵਾਈ ਪੀ ਕੇ ਖੁਦਕੁਸ਼ੀ ਕਰ ਲਈ। ਮਾਮਲਾ ਬਠਿੰਡਾ ਦੇ ਤਲਵੰਡੀ ਸਾਬੋ ਦਾ, ਜਿੱਥੇ ਇੱਕ ਨਾਬਾਲਗ ਕੁੜੀ ਆਪਣੇ ਆਸ਼ਕ ਨਾਲ ਭੱਜ ਗਈ, ਜਿਸ ਦੀ ਰਿਪੋਰਟ ਨਾਬਾਲਗ ਕੁੜੀ ਦੇ ਪਿਤਾ ਪਰਮਜੀਤ ਨੇ ਥਾਣੇ ਦੇ ਵਿੱਚ ਰਿਪੋਰਟ ਦਰਜ ਕਰਵਾਈ ਸੀ। ਪਰ ਪਿਛਲੇ 1.5 ਮਹੀਨੇ ਤੋਂ ਥਾਣੇ ਦੇ ਚੱਕਰ ਮਾਰ ਮਾਰ ਕੇ ਅੱਕ ਕੇ ਪੀੜਤ ਨੇ ਅੱਜ ਦਵਾਈ ਪੀ ਲਈ ਅਤੇ ਥਾਣੇ ਦੇ ਮੂਹਰੇ ਖੁਦਕੁਸ਼ੀ ਕਰ ਲਈ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਮੁਹੱਲੇ ਦਾ ਮੁੰਡਾ ਚਰਨਜੀਤ ਉਹਨਾਂ ਦੀ ਨਾਬਾਲਗ ਧੀ ਨੂੰ ਵਰਗਲਾ ਕੇ ਆਪਣੇ ਨਾਲ ਲੈ ਗਿਆ ਅਤੇ ਉਹਨਾਂ ਦੇ ਗੁਆਂਢ ਵਿੱਚ ਰਹਿਣ ਵਾਲੇ ਕੁਝ ਲੋਕਾਂ ਨੇ ਵੀ ਉਹਨਾਂ ਦੀ ਧੀ ਨੂੰ ਭਜਾਉਣ ਵਿੱਚ ਮਦਦ ਕੀਤੀ ਆ, ਹੁਣ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਹਨ। ਕੈਨੇਡਾ ਦੇ ਵਿੱਚ ਧੱਕੇ ਨਾਲ ਦਾਖਲ ਹੋ ਰਹੇ ਵੱਡੀ ਗਿਣਤੀ 'ਚ ਭਾਰਤੀ ਰਿਪੋਰਟ ਦੇ ਵਿੱਚ ਆਏ ਖੁਲਾਸੇ, ਸੋ ਵੱਡੀ ਖਬਰ ਆ ਜੀ। ਸੈਟੇਟਿਕਸ ਕੈਨੇਡਾ ਦੇ ਵੱਲੋਂ ਇੱਕ ਰਿਪੋਰਟ ਜਾਰੀ ਕੀਤੀ ਗਈ, ਜਿਸ ਮੁਤਾਬਕ ਕੈਨੇਡਾ ਦੇ ਵਿੱਚ ਲਗਾਤਾਰ ਪ੍ਰਵਾਸੀਆਂ ਦੀ ਗਿਣਤੀ ਵੱਧ ਰਹੀ ਹੈ, ਜਿਸ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਬਗੈਰ PR ਕੱਚੇ ਪ੍ਰਵਾਸੀਆਂ ਵਿੱਚ ਸਭ ਤੋਂ ਵੱਧ ਗਿਣਤੀ ਭਾਰਤੀਆਂ ਦੀ ਹੈ। ਤਾਜ਼ਾ ਅੰਕੜਿਆਂ ਮੁਤਾਬਕ ਮੌਜੂਦਾ ਕੱਚੇ ਪਰਸੀਆਂ ਵਾਸੀਆਂ ਦੇ ਵਿੱਚੋਂ 28.5% ਭਾਰਤੀ ਹਨ ਅਤੇ 11% ਚੀਨ ਦੇ ਨਾਲ ਸੰਬੰਧਿਤ ਹਨ। ਕੱਚੇ ਪ੍ਰਵਾਸੀਆਂ ਦੀ ਗਿਣਤੀ ਤਕਰੀਬਨ 10 ਲੱਖ ਹੈ ਅਤੇ ਜੋ ਮੁਲਕ ਦੀ ਕੁੱਲ ਆਬਾਦੀ ਦਾ 30-25% ਹੈ। ਤੁਹਾਨੂੰ ਦੱਸਦੀ ਹੈ ਕਿ ਕੈਨੇਡਾ ਦੀ ਆਬਾਦੀ 4 ਕਰੋੜ ਤੋਂ ਟੱਪ ਗਈ ਹੈ। 1957 ਤੋਂ ਬਾਅਦ 1 ਸਾਲ ਦੇ ਸਮੇਂ ਦੌਰਾਨ ਸਭ ਤੋਂ ਤੇਜ਼ ਵਾਧਾ ਹੋਇਆ। ਅੰਕੜੇ ਦੱਸਦੇ ਨੇ ਕਿ ਬਗੈਰ PR ਵਾਲੇ ਪ੍ਰਵਾਸੀ ਕੈਨੇਡਾ ਦੇ ਵਿੱਚ ਪੱਕਿਆਂ ਨਾਲ ਘੱਟ ਉਮਰ ਵਾਲੇ ਹਨ। ਹਿਮਾਚਲ ਦੇ CM ਮੱਖੂ ਨੇ ਕੀਤਾ ਅਜਿਹਾ ਕਿ ਨਵਜੋਤ ਸਿੱਧੂ ਨੇ ਕਿਹਾ ਧੰਨਵਾਦ ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਅਤੇ ਸਾਬਕਾ ਪ੍ਰਧਾਨ। ਨਵਜੋਤ ਸਿੱਧੂ ਜੇਲ੍ਹ ਤੋਂ ਰਿਹਾਅ ਹੋਣ ਤੋਂ ਬਾਅਦ ਪਹਿਲੀ ਵਾਰ ਆਪਣੇ ਪਰਿਵਾਰ ਨਾਲ ਸਮਾਂ ਬਿਤਾਉਣ ਹਿਮਾਚਲ ਗਏ ਨੇ। ਇਸ ਦੌਰਾਨ ਉਹਨਾਂ ਨੇ ਹਿਮਾਚਲ ਦੇ ਵਿੱਚ ਮਹਿਮਾਨ ਨਵਾਜ਼ੀ ਬਾਰੇ ਟਵੀਟ ਕਰਕੇ ਹਿਮਾਚਲ ਦੇ ਮੁੱਖ ਮੰਤਰੀ ਅਤੇ ਹੋਰਨਾਂ ਦਾ ਧੰਨਵਾਦ ਕੀਤਾ। ਸੁਖਵਿੰਦਰ ਸਿੰਘ ਸੁੱਖੂ ਦੀ ਸ਼ਾਨਦਾਰ ਮਹਿਮਾਨ ਨਿਵਾਜ਼ੀ ਦੇ ਲਈ ਧੰਨਵਾਦ। ਹਿਮਾਚਲ ਪ੍ਰਸ਼ਾਸਨ ਦਿਨੇਸ਼ ਬਟੇਲ ਸਾਹਿਬ ਦਾ ਹਮੇਸ਼ਾ ਰਿਣੀ ਰਹਾਂਗਾ। ਗੋਕੁਲ ਬਟੇਲ, ਇਸ ਜੀਵਨ ਵਿੱਚ ਤੁਹਾਡੇ ਪਰਿਵਾਰ ਨਾਲ ਗੂੜਾ ਰਿਸ਼ਤਾ ਰਹੇਗਾ। ਨਾਲ ਹੀ ਕਰਨਲ ਰਿਜ਼ੋਰਟ ਬੀਰ ਦਾ ਵੀ ਨਿੱਘ ਅਤੇ ਪਿਆਰ ਦੇ ਲਈ ਧੰਨਵਾਦ। ਫਿਲਹਾਲ ਸਿੱਧੂ ਅੱਜ ਕੱਲ੍ਹ ਪਰਿਵਾਰ ਦੇ ਸਮੇਤ ਹਿਮਾਚਲ ਨੂੰ ਚੂਨੇ ਅਤੇ ਚਮਿੰਡਾ ਦੇਵੀ ਸਿੱਧ ਪੀਠ ਦਾ ਦੌਰਾ ਵੀ ਕੀਤਾ ਅਤੇ ਸਿੱਧੂ ਦੀ ਪਤਨੀ ਦਾ ਹੋਇਆ ਸੀ ਆਪਰੇਸ਼ਨ। ਔਰਤਾਂ ਲਈ ਆਈ ਵੱਡੀ ਖੁਸ਼ਖਬਰੀ, ਸਰਕਾਰ ਨੇ ਦਿੱਤਾ ਤੋਹਫ਼ਾ। ਰਾਜਸਥਾਨ 'ਚ ਹੁਣ ਔਰਤਾਂ ਨੂੰ ਸੂਬੇ ਦੀ ਹੱਦ ਅੰਦਰ ਅੰਦਰ। ਰਾਜਸਥਾਨ ਰਾਜਪਥ ਪਰਿਵਹਨ ਨਿਗਮ ਦੀਆਂ ਸਾਰੀਆਂ ਸ਼੍ਰੇਣੀ ਦੀਆਂ ਬੱਸਾਂ 'ਚ ਯਾਤਰਾ ਕਰਨ 'ਤੇ 50% ਰਿਆਇਤ ਦਿੱਤੀ ਗਈ। ਅਸ਼ੋਕ ਗਹਿਲੋਤ ਮੁੱਖ ਮੰਤਰੀ ਦੇ ਵੱਲੋਂ ਇਹ ਮਤਾ ਜਿਹੜਾ ਮਨਜ਼ੂਰੀ ਦੇ ਦਿੱਤੀ ਗਈ ਹੈ ਅਤੇ ਪ੍ਰਸਤਾਵ ਦੇ ਅਨੁਸਾਰ ਨਗਰ ਨਿਗਮ ਦੀਆਂ ਸਾਰੀਆਂ ਸ਼੍ਰੇਣੀਆਂ ਦੀਆਂ ਬੱਸਾਂ ਵਿੱਚ ਯਾਤਰਾ ਕਰਨ 'ਤੇ ਔਰਤਾਂ ਲੜਕੀਆਂ ਨੂੰ ਸਿਰਫ ਸਧਾਰਨ ਸ਼੍ਰੇਣੀ ਦੀਆਂ ਬੱਸਾਂ 'ਚ ਯਾਤਰਾ ਕਰਨ 'ਤੇ 50% ਛੋਟ ਦਿੱਤੀ ਗਈ ਹੈ। ਪੰਜਾਬ ਦੇ ਵਿੱਚ ਇਲੈਕਟ੍ਰਿਕ ਵਾਹਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਕਰੀਬ 300 ਕਰੋੜ ਰੁਪਏ ਦੀਆਂ ਰਿਆਇਤਾਂ ਦਿੱਤੀਆਂ ਜਾਣਗੀਆਂ। ਲਾਲਜੀਤ ਸਿੰਘ ਭੁੱਲਰ, ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਸੂਬੇ ਦੇ ਵਿੱਚ ਪ੍ਰਦੂਸ਼ਣ ਨੂੰ ਘੱਟ ਕਰਨ ਦੇ ਮਨਸ਼ ਨਾਲ ਇਲੈਕਟ੍ਰਿਕ ਵਾਹਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਅਗਲੇ 3 ਦਿਨਾਂ ਦੇ ਦੌਰਾਨ 300 ਕਰੋੜ ਰੁਪਏ ਦੀਆਂ ਰਿਆਇਤਾਂ ਦਿੱਤੀਆਂ ਜਾਣਗੀਆਂ। ਇਲੈਕਟ੍ਰਿਕ ਵਾਹਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਬਣਾਈ ਗਈ ਇਲੈਕਟ੍ਰਿਕ ਵਾਹਨ ਨੀਤੀ 2023 ਨੂੰ ਲਾਗੂ ਕਰਨ ਦਾ ਪਾਬੰਦ। ਰਾਜ ਪੱਧਰੀ EV ਕਮੇਟੀ ਦੀ ਪੰਜਾਬ ਭਵਨ ਵਿੱਚ ਹੋਈ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਲਾਲਜੀਤ ਭੁੱਲਰ ਨੇ ਦੱਸਿਆ ਕਿ ਇਹ ਰਿਆਇਤਾਂ ਇਲੈਕਟ੍ਰਿਕ 2-ਪਹੀਆ ਵਾਹਨ, ਈ ਸਾਈਕਲ, ਈ ਰਿਕਸ਼ਾ ਅਤੇ ਈ ਆਟੋ, ਇਲੈਕਟ੍ਰਿਕ ਲਾਈਟ ਕਮਰਸ਼ੀਅਲ ਵਾਹਨਾਂ ਉੱਤੇ ਦਿੱਤੀਆਂ ਜਾਣਗੀਆਂ। DC ਫਰੀਦਕੋਟ ਨੇ ਸ਼ਹੀਦ ਦੀ ਪਤਨੀ ਨੂੰ ਸੌਂਪਿਆ ਨਿਯੁਕਤੀ ਪੱਤਰ। ਪੰਜਾਬ ਸਰਕਾਰ ਵੱਲੋਂ ਸ਼ਹੀਦਾਂ ਦੇ ਆਸ਼ਰਿਤਾਂ ਨੂੰ ਮਾਣ ਅਤੇ ਸ਼ੁਕਰਾਨੇ ਦੀ ਨੌਕਰੀ ਦੇਣ ਦੀਆਂ
ਹਦਾਇਤਾਂ ਤੇ ਸ਼੍ਰੀਮਤੀ ਸੁਮਨਦੀਪ ਕੌਰ ਪਤਨੀ ਸਿਪਾਹੀ ਪ੍ਰਭਜੀਤ ਸਿੰਘ ਨੂੰ ਡਿਊਟੀ। ਡਿਪਟੀ ਕਮਿਸ਼ਨਰ ਸ਼੍ਰੀ ਵਨੀਤ ਕੁਮਾਰ ਨੇ ਕਲਰਕ ਗਰੁੱਪ ਸੀ ਦੀ ਅਸਾਮੀ ਦਾ ਨਿਯੁਕਤੀ ਪੱਤਰ ਸੌਂਪਿਆ। ਇਸ ਮੌਕੇ ਡਿਪਟੀ ਕਮਿਸ਼ਨਰ ਵਨੀਤ ਕੁਮਾਰ ਨੇ ਦੱਸਿਆ ਕਿ ਪੰਜਾਬ ਸਰਕਾਰ ਸ਼ਹੀਦਾਂ ਦੇ ਪਰਿਵਾਰਾਂ ਨੂੰ ਬਣਦਾ ਮਾਣ ਸਤਿਕਾਰ ਦੇਣ ਦੇ ਲਈ ਵਚਨਬੱਧ ਹੈ। ਪੰਜਾਬ ਸਰਕਾਰ ਪ੍ਰੋਸਨਲ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਸ਼੍ਰੀਮਤੀ ਸੁਮਨਦੀਪ ਕੌਰ ਨੂੰ ਮਾਣ ਅਤੇ ਸ਼ੁਕਰਾਨੇ ਦੇ ਨੌਕਰੀ ਦੇਣ ਦੀ ਸਹੀ ਪਾਇਆ ਗਿਆ ਅਤੇ ਦਫ਼ਤਰ ਡਿਪਟੀ ਕਮਿਸ਼ਨਰ ਫਰੀਦਕੋਟ ਵਿਖੇ ਕਲਰਕ ਦੀ ਅਸਾਮੀ ਦਾ ਨਿਯੁਕਤੀ ਪੱਤਰ ਸੌਂਪਿਆ ਗਿਆ। ਸੁਖਬੀਰ ਦੇ ਦਾੜੇ ਬਾਰੇ ਟਿੱਪਣੀ ਤੇ ਹਰਸਿਮਰਤ ਬਾਦਲ ਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੂੜਵਾਂ ਜਵਾਬ। ਹੁਣ ਅਕਾਲੀ ਦਲ ਦੇ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਭਗਵੰਤ ਮਾਨ ਨੂੰ ਤਿੱਖੇ ਸਵਾਲ ਕੀਤੇ ਨੇ। ਉਹਨਾਂ ਨੇ ਕਿਹਾ ਕਿ ਮੈਨੂੰ ਯਕੀਨ ਨਹੀਂ ਆ ਰਿਹਾ ਕਿ ਦਸਮੇਸ਼ ਪਿਤਾ ਵੱਲੋਂ ਬਖਸ਼ੀ ਖਾਲਸਾਈ ਪਹਿਚਾਣ ਦੇ ਅਨਿੱਖੜਵੇ ਅੰਗ ਦਾੜਾ ਸਾਹਿਬ ਦੀ ਕਿਸੇ ਨਾਸਤਿਕ ਹੰਕਾਰੀ ਹੁਕਮਰਾਨ ਵੱਲੋਂ ਭਰੀ ਦੁਨੀਆ ਸਾਹਮਣੇ ਚਿੱਟੇ ਦਿਨ ਇਸ ਤਰ੍ਹਾਂ ਸ਼ਰੇਆਮ ਖਿੱਲੀ ਉਡਾਈ ਜਾਵੇ। ਖਾਲਸਾ ਪੰਥ ਵਿਸ਼ੇਸ਼ ਕਰਕੇ ਆਪਣੇ ਆਪ ਨੂੰ ਸਿੱਖ ਧਾਰਮਿਕ ਜਥੇਬੰਦੀਆਂ ਸ਼ਖਸੀਅਤਾਂ ਕਹਾਉਣ ਅਤੇ ਮਹਾਨ ਪੁਰਸ਼ ਮੂੰਹ ਦੇ ਵਿੱਚ ਘੁੰਗਣੀਆਂ ਪਾ ਕੇ ਬੈਠੇ ਰਹਿਣ ਕਿ ਇਹ ਗੁਰੂ ਵੱਲੋਂ ਬਖਸ਼ੇ ਪਾਵਨ ਕਕਾਰ ਉੱਤੇ ਖਾਲਸਾਈ ਅਣਖ ਜਿਸ ਦੀ ਰਾਖੀ ਲਈ ਸਿੰਘ ਪੁੱਟੀਆਂ ਕਲਾਂ ਤੱਕ ਲੁਹਾ ਕੇ ਦਸ਼ਮੇਸ਼ ਪਿਤਾ ਦੀ ਨਿਸ਼ਾਨੀ ਦੀ ਖੁੱਲ੍ਹੇਆਮ ਬੇਅਦਬੀ ਹੈ। ਉੱਤੇ ਵੀ ਕਿਸੇ ਦਾ ਖੂਨ ਨਹੀਂ ਖੋਲਦਾ ਜਾਂ ਫਿਰ ਹੁਣ ਖੂਨ ਸਿਰਫ ਆਪਣੇ ਸਿਆਸੀ ਪੂਰਨ ਗੁਰਸਿੱਖ ਵਿਰੋਧੀਆਂ ਖਿਲਾਫ਼ ਕੂੜ ਪ੍ਰਚਾਰ ਕਰਨ ਦੇ ਲਈ ਹੀ ਖੋਲਦਾ ਹੈ। ਖ਼ਬਰ ਹੁਸ਼ਿਆਰਪੁਰ ਤੋਂ ਜਿੱਥੇ ਚਾਈਂ ਚਾਈਂ ਨਵਾਂ ਟਰੈਕਟਰ ਕਢਵਾ ਕੇ ਘਰ ਜਾ ਰਹੇ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ। ਹਾਦਸੇ 'ਚ ਟਰੈਕਟਰ ਚਾਲਕ ਵਿਅਕਤੀ ਦੀ ਮੌਤ ਹੋ ਗਈ ਹੈ ਜੀ। ਬੱਸ ਅਤੇ ਟਰੈਕਟਰ ਦੀ ਭਿਆਨਕ ਸੜਕ ਹਾਦਸੇ ਦੇ ਵਿੱਚ ਟੱਕਰ ਹੋ ਗਈ ਹੈ। ਬੱਸ ਸਵਾਰ ਕਈ ਸਵਾਰੀਆਂ ਜ਼ਖਮੀ ਹੋ ਗਈਆਂ ਨੇ ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਕਾਂਗਰਸ ਦੇ ਵੱਲੋਂ ਸਰਗਰਮੀਆਂ ਤੇਜ਼। ਨੇੜਲੇ ਪਿੰਡ ਤਲਵੰਡੀ ਕਲਾਂ ਅਤੇ ਹੋਰਨਾਂ ਪਿੰਡਾਂ ਵਿੱਚ ਪੰਜਾਬ ਕਾਂਗਰਸ ਦੇ ਜਨਰਲ ਸਕੱਤਰ ਕੈਪਟਨ ਸੰਦੀਪ ਸੰਧੂ ਨੇ ਪਾਰਟੀ ਵਰਕਰਾਂ ਨਾਲ ਮੀਟਿੰਗ ਕੀਤੀ ਹੈ। ਸਮਾਗਾਮੀ ਪੰਚਾਇਤੀ ਚੋਣਾਂ ਲਈ ਸਰਗਰਮੀਆਂ ਵਿੜ ਦਿੱਤੀਆਂ ਨੇ। ਲੋਕਾਂ ਦੇ ਸਹਿਯੋਗ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਅਤੇ ਪੰਚਾਇਤੀ ਚੋਣਾਂ ਦੇ ਜਿੱਤ ਦਰਜ ਕਰਨ ਦਾ ਦਾਅਵਾ ਕੀਤਾ ਗਿਆ ਹੈ। ਕੈਪਟਨ ਸੰਧੂ ਨੇ ਜਗਰਾਓ ਸਮੇਤ ਕੁਝ ਹੋਰਨਾਂ ਥਾਵਾਂ ਤੇ ਪ੍ਰਵਾਸੀ ਪੰਜਾਬੀਆਂ ਦੀਆਂ ਜਾਇਦਾਦਾਂ ਤੇ ਹੋ ਰਹੇ ਕਬਜ਼ਿਆਂ ਸਮੇਤ ਹਾਕਮ ਧਿਰ ਦੇ ਲਈ ਪੰਜਾਬ ਅਤੇ ਲੋਕ ਵਿਰੋਧੀ ਫੈਸਲਿਆਂ ਨੂੰ ਉਭਾਰ ਕੇ ਲੋਕਾਂ ਨੂੰ ਕਾਂਗਰਸ ਦਾ ਸਾਥ ਦੇਣ ਦੀ ਅਪੀਲ ਕੀਤੀ ਹੈ। ਸਰਕਾਰੀ ਕਰਮਚਾਰੀਆਂ ਦੀ ਪੈਨਸ਼ਨ ਪ੍ਰਣਾਲੀ ਦੀ ਸਮੀਖਿਆ ਜਾਰੀ। ਵਿੱਤ ਮੰਤਰਾਲਾ ਪੰਜਾਬ ਦੇ ਵਿੱਚ ਅਤੇ ਦੇਸ਼ ਦੇ ਵਿੱਚ ਸਰਕਾਰੀ ਕਰਮਚਾਰੀਆਂ ਦੀ ਮੌਜੂਦਾ ਪੈਨਸ਼ਨ ਪ੍ਰਣਾਲੀ NPS ਦੀ ਸਮੀਖਿਆ ਕਰਨ ਦੀ ਕਾਇਮ ਕਮੇਟੀ ਇਸ ਸਮੇਂ ਭਾਈਵਾਲਾ ਨਾਲ ਸਲਾਹ ਮਸ਼ਵਰਾ ਕਰ ਰਹੀ ਹੈ ਅਤੇ ਇਸ ਦੀ ਰਿਪੋਰਟ ਨੂੰ ਅੰਤਿਮ ਰੂਪ ਨਹੀਂ ਦਿੱਤਾ ਗਿਆ। ਵਿੱਤ ਮੰਤਰਾਲੇ ਨੇ ਸਰਕਾਰੀ ਕਰਮਚਾਰੀਆਂ ਲਈ ਪੈਨਸ਼ਨ ਸਕੀਮ ਦੀ ਸਮੀਖਿਆ ਕਰਨ ਅਤੇ ਕੌਮੀ ਪੈਨਸ਼ਨ ਪ੍ਰਣਾਲੀ ਦੇ ਮੌਜੂਦਾ ਢਾਂਚੇ ਵਿੱਚ ਜ਼ਰੂਰੀ ਤਬਦੀਲੀਆਂ ਦਾ ਸੁਝਾਅ ਦੇਣ ਲਈ ਵਿੱਤ ਸਕੱਤਰ TV ਸੋਮਨਾਥ ਦੀ ਪ੍ਰਧਾਨਗੀ ਵਿੱਚ ਅਪ੍ਰੈਲ 'ਚ ਕਮੇਟੀ ਕਾਇਮ ਕੀਤੀ ਸੀ। ਪਾਕਿਸਤਾਨ ਨੇ ਫਿਰ ਲਿਆ ਯੂਟਰਨ, ਫਿਰ ਲਟਕਿਆ ਏਸ਼ੀਆ ਕੱਪ 2023 ਵਰਲਡ ਕੱਪ 'ਚ ਪਾਕ ਦੇ ਸ਼ਾਮਲ ਹੋਣ 'ਤੇ ਉੱਠੇ ਸਵਾਲ। ਏਸ਼ੀਅਨ ਕ੍ਰਿਕਟ ਕੌਂਸਲ ਵੱਲੋਂ ਏਸ਼ੀਆ ਕੱਪ 2023 ਲਈ ਪਾਕਿਸਤਾਨ ਦੇ ਹਾਈਬ੍ਰਿਡ ਮਾਡਲ ਪ੍ਰਸਤਾਵ ਨੂੰ ਸਵੀਕਾਰ ਕਰਨ ਤੋਂ ਕੁਝ ਦਿਨ ਬਾਅਦ ਹੁਣ ਪਾਕਿਸਤਾਨ ਕ੍ਰਿਕਟ ਬੋਰਡ ਨੇ ਯੂਟਰਨ ਲੈ ਲਿਆ। PCB ਦੀ ਇੱਕ ਵਾਰ ਫਿਰ ਆਪਣੀ ਗੱਲ ਤੋਂ ਪਿੱਛੇ ਹਟਦਾ ਨਜ਼ਰ ਆ ਰਿਹਾ ਜੀ। PCB ਦੇ ਆਉਣ ਵਾਲੇ ਚੇਅਰਮੈਨ ਯਕਾ ਅਸ਼ਰਫ ਨੇ ACC ਦੇ ਹਾਈਬ੍ਰਿਡ ਮਾਡਲ ਨੂੰ ਰੱਦ ਕਰ ਦਿੱਤਾ ਹੈ। ਜਥੇਦਾਰ ਗਿਆਨੀ ਰਘਵੀਰ ਸਿੰਘ ਨੇ ਸੰਭਾਲਿਆ ਅਹੁਦਾ। ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਦਸਤਾਰ ਸਜਾਉਣ ਦੀ ਰਸਮ ਹੋਈ ਸੰਪੰਨ। ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਦਾ ਨਵਾਂ ਬਿਆਨ। ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ ਜੀ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਵਲਟਾ ਸਿੰਘ ਵਲਟੋਹਾ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਬਣਾਉਣਾ ਚਾਹੀਦਾ। ਇਸ ਦੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਵਲਟੋਹਾ ਵਿੱਚ ਹਿੰਮਤ ਅਤੇ ਦਲੇਰੀ ਹੈ ਜਿਹੜੀ ਕਿ ਕੁੱਟ ਕੁੱਟ ਕੇ ਉਹਨਾਂ 'ਚੋਂ ਭਰੀ ਹੋਈ ਹੈ। ਜਲੰਧਰ ਦੀ ਮੋਬਾਈਲ ਮਾਰਕੀਟ 4 ਦਿਨਾਂ ਲਈ ਬੰਦ। ਘੁੰਮਣ ਫਿਰਨ ਦੇ ਲਈ ਨਿਕਲੇ ਦੁਕਾਨਦਾਰ ਕਹਿੰਦੇ ਸਾਰੀ ਉਮਰ ਕੰਮ ਹੀ ਥੋੜ੍ਹੀ ਕਰੀ ਜਾਣਾ ਹੈ। ਪੰਜਾਬ ਸਰਕਾਰ ਵੱਲੋਂ ਪੈਨਸ਼ਨਰਾਂ ਦੇ ਲਾਏ ਡਿਵੈਲਪਮੈਂਟ ਟੈਕਸ ਦੀ ਸਾਂਝੇ ਫਰੰਟ ਦੇ ਵੱਲੋਂ ਨਿੰਦਾ। ਮੁਲਾਜ਼ਮ ਮਜ਼ਦੂਰ ਕਿਸਾਨ ਅਤੇ ਗਰੀਬਾਂ ਦੀ ਹਿਤੈਸ਼ੀ ਸਰਕਾਰ ਕਹਾਉਣ ਦਾ ਦਾਅਵਾ ਕਰਨ ਵਾਲੀ ਪੰਜਾਬ ਸਰਕਾਰ ਲਗਾਤਾਰ ਲੋਕ ਵਿਰੋਧੀ ਫੈਸਲੇ ਲੈ ਰਹੀ ਹੈ। ਹੁਣੇ ਹੁਣੇ ਜਾਰੀ ਹੋਏ ਪੱਤਰ ਤਹਿਤ ਪੰਜਾਬ ਸਰਕਾਰ ਨੇ ਪੈਨਸ਼ਨਰਾਂ ਨੂੰ ਇਹ ਵਿਕਾਸ ਫੰਡ ਦੇ ਨਾਂ 'ਤੇ 200 ਰੁਪਏ ਜਜੀਆ ਟੈਕਸ ਲਾਉਣ ਦਾ ਫਰਮਾਨ ਜਾਰੀ ਕੀਤਾ। ਪੰਜਾਬ UT ਮੁਲਾਜ਼ਮ ਅਤੇ ਪੈਨਸ਼ਨਰਜ਼ ਸਾਂਝਾ ਫਰੰਟ ਦੇ ਕਨਵੀਨਰ ਸਤੀਸ਼ ਰਾਣਾ ਅਤੇ ਹੋਰਨਾਂ ਨੇ ਕਿਹਾ ਕਿ ਫਰੰਟ ਲਗਾਤਾਰ ਆਪਣੀਆਂ ਮੰਗਾਂ ਮਨਵਾਉਣ ਲਈ ਸੰਘਰਸ਼ ਕਰ ਰਿਹਾ ਅਤੇ ਪੰਜਾਬ ਦੀ ਮੌਜੂਦਾ ਸਰਕਾਰ ਮੁਲਾਜ਼ਮਾਂ ਅਤੇ ਪੈਨਸ਼ਨਰਾਂ
ਨੂੰ ਵਾਰ-ਵਾਰ ਗੱਲਬਾਤ ਦੇ ਸੱਦੇ ਕਰਨ ਤੋਂ ਭੱਜ ਰਹੀ ਹੈ। ਪੰਜਾਬ ਪਟਵਾਰੀ ਭਰਤੀ ਪ੍ਰੀਖਿਆ ਦੇ ਨਤੀਜੇ ਦਾ ਐਲਾਨ ਇਸ ਸਿੱਧੇ ਲਿੰਕ ਤੋਂ ਕਰੋ ਚੈੱਕ। ਪੰਜਾਬ ਅਧੀਨ ਸੇਵਾ ਚੋਣ ਬੋਰਡ ਪੰਜਾਬ ਸੁਬਾਰਡੀਨੇਟ ਸਰਵਿਸ ਸਿਲੈਕਸ਼ਨ ਬੋਰਡ ਨੇ ਪਟਵਾਰੀ ਭਰਤੀ ਪ੍ਰੀਖਿਆ ਦਾ ਨਤੀਜਾ ਜਾਰੀ ਕਰ ਦਿੱਤਾ ਹੈ। SSSB.punjab.gov.in ਤੇ ਜਾ ਕੇ ਨਤੀਜੇ ਦਾ ਐਲਾਨ ਚੈੱਕ ਕਰ ਸਕਦੇ ਹੋ ਜੀ। ਅੰਤਿਮ ਉੱਤਰ ਕੁੰਜੀ ਵੀ ਜਾਰੀ ਕਰ ਦਿੱਤੀ ਹੈ ਅਤੇ ਨਤੀਜਾ ਲੱਗ ਰਹੇ ਉਮੀਦਵਾਰਾਂ ਨੂੰ ਪੋਰਟਲ ਤੇ ਜਾ ਕੇ ਨਤੀਜਾ ਦੇਖਣ ਦੀ ਸਲਾਹ ਦਿੱਤੀ ਜਾਂਦੀ ਹੈ। ਨੌਕਰੀ ਦੇ ਲਿਹਾਜ਼ ਨਾਲ ਟਾਟਾ ਪਾਵਰ ਸਭ ਤੋਂ ਚੰਗੀ ਥਾਂ, ਦੇਸ਼ ਦੇ ਸਭ ਤੋਂ ਆਕਰਸ਼ਕ ਮਾਲਕ ਬ੍ਰਾਂਡ ਦੇ ਤੌਰ 'ਤੇ ਉੱਭਰੀ ਕੰਪਨੀ, ਦੇਸ਼ ਵਿੱਚ ਨੌਕਰੀ ਦੇ ਲਿਹਾਜ਼ ਨਾਲ ਟਾਟਾ ਪਾਵਰ ਸਭ ਤੋਂ ਚੰਗੀ ਥਾਂ, ਦੇਸ਼ ਕੰਪਨੀ ਦੇਸ਼ ਦੇ ਸਭ ਤੋਂ ਆਕਰਸ਼ਕ ਮਾਲਕ ਬ੍ਰਾਂਡ ਦੇ ਤੌਰ 'ਤੇ ਉੱਭਰੀ ਹੈ। ਇਸ ਤੋਂ ਬਾਅਦ ਦਿੱਗਜ ਈ ਕਮਰਸ ਕੰਪਨੀ ਐਮਾਜੋਨ ਦੀ ਥਾਂ ਆਉਂਦੀ ਹੈ। ਟਾਟਾ ਸਮੂਹ ਦੀ ਇੱਕ ਹੋਰ ਕੰਪਨੀ ਟਾਟਾ ਸਟੀਲ ਸੂਚੀ ਦੇ ਵਿੱਚ ਤੀਜੇ ਥਾਂ 'ਤੇ, ਮਨੁੱਖੀ ਵਸੀਲਾ ਸੇਵਾ ਦੇਣ ਵਾਲੀ ਰੈਸੀਡੈਂਸ ਇੰਡੀਆ ਦੀ ਸਾਲਾਨਾ ਰਿਪੋਰਟ ਰੈਸੀਡੈਂਸਡ ਇੰਪਲਾਇਰ ਬ੍ਰਾਂਡ ਰਿਸਰਚ ਮੁਤਾਬਕ ਟਾਟਾ ਪਾਵਰ ਨੇ ਵਿੱਤੀ ਖੇਤਰ, ਰੁਤਬੇ ਅਤੇ ਕਰੀਅਰ ਦੇ ਪ੍ਰਗਤੀ ਦੇ ਮੌਕਿਆਂ 'ਤੇ ਸਭ ਤੋਂ ਜ਼ਿਆਦਾ ਨੰਬਰ ਹਾਸਲ ਕੀਤੇ ਨੇ। ਗਵਰਨਰ ਨੂੰ ਮਿਲੇ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸੋ ਵੱਡੀ ਖਬਰ ਹੈ। ਸੰਤ ਬਾਬਾ ਸਤਪਾਲ ਸਿੰਘ ਸਹਾਰੀ ਵਾਲੇ ਕਰ ਗਏ ਸੱਚਖੰਡ ਪਿਆਨਾ ਸੰਸਕਾਰ। 24 ਜੂਨ ਨੂੰ 40,000 ਰੁਪਏ ਤੱਕ ਦੀ ਸਕਾਲਰਸ਼ਿਪ ਹਾਸਲ ਕਰਨ ਲਈ 31 ਜੁਲਾਈ ਤੋਂ ਪਹਿਲਾਂ ਭਰੋ ਫਾਰਮ। ਮਰਵਾਹਾ ਕਿਹਾ, ਹਰ ਜਾਤ ਦੇ ਧਰਮ ਦਾ ਵਿਦਿਆਰਥੀ ਵਿਦਿਆਰਥਣਾਂ ਲੈ ਸਕਦੇ ਨੇ ਲਾਹਾ। BBMB ਖੁੱਸਿਆ, ਪੰਜਾਬ ਦੇ ਹੱਥੋਂ ਕੇਂਦਰ ਨੇ ਚੇਅਰਮੈਨ ਦੀ ਨਿਯੁਕਤੀ 'ਤੇ ਚੁੱਕਿਆ ਵੱਡਾ ਕਦਮ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਇੱਕ ਵਾਰ ਮੁੜ ਵੱਡਾ ਝਟਕਾ ਲੱਗਾ ਜੀ। ਕੇਂਦਰ ਸਰਕਾਰ ਨੇ BBMB ਵਿੱਚ ਪੱਕਾ ਚੇਅਰਮੈਨ ਲਾਉਣ ਤੋਂ ਕਿਨਾਰਾ ਕਰ ਲਿਆ, ਜਿਸ ਤੋਂ ਬਾਅਦ ਕੇਂਦਰ ਸਰਕਾਰ ਨੇ ਨੰਦ ਲਾਲ ਸ਼ਰਮਾ ਨੂੰ ਵਾਧੂ ਚਾਰਜ ਦੇ ਦਿੱਤਾ ਹੈ। ਨੰਦ ਲਾਲ ਸ਼ਰਮਾ ਮੌਜੂਦਾ ਸਮੇਂ 'ਚ ਸਤਲੁਜ ਵਿਦਯੁਤ ਨਿਗਮ ਲਿਮਿਟਡ ਦੇ ਚੇਅਰਮੈਨ ਨੇ, ਜੋ 1 ਜੁਲਾਈ ਤੋਂ BBMB ਦਾ ਵਾਧੂ ਚਾਰਜ ਸਾਂਭਣਗੇ। ਅਮਰੀਕਾ 'ਚ ਚੱਲ ਰਹੀ ਸੀ ਤੇਜ਼ ਹਵਾ, ਹੋ ਰਹੀ ਸੀ ਜ਼ੋਰਦਾਰ ਬਾਰਿਸ਼, ਰਾਸ਼ਟਰ ਗੀਤ ਦੇ ਸਨਮਾਨ ਵਿੱਚ ਭਿੱਜਦੇ ਰਹੇ PM ਮੋਦੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕੀ ਦੌਰੇ 'ਤੇ ਹਨ ਅਤੇ ਪ੍ਰਧਾਨ ਮੰਤਰੀ ਆਪਣੇ ਦੌਰੇ ਦੇ ਦੂਜੇ ਦਿਨ ਅੱਜ ਵਾਸ਼ਿੰਗਟਨ DC ਪਹੁੰਚੇ, ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਹਵਾਈ ਅੱਡੇ 'ਤੇ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਤੇਜ਼ ਮੀਂਹ ਸ਼ੁਰੂ ਹੋ ਗਿਆ। ਪ੍ਰਧਾਨ ਮੰਤਰੀ ਮੋਦੀ ਅਜੇ ਵੀ ਰਾਸ਼ਟਰੀ ਗੀਤ ਦੇ ਸਨਮਾਨ ਵਿੱਚ ਉੱਥੇ ਹੀ ਖੜ੍ਹੇ ਰਹੇ। ਘਟਨਾ ਦਾ ਵੀਡੀਓ ਭਾਜਪਾ ਨੇ ਆਪਣੇ ਅਧਿਕਾਰਤ ਟਵਿੱਟਰ ਹੈਂਡਲ 'ਤੇ ਸਾਂਝਾ ਕੀਤਾ ਹੈ। ਇਸ ਦਿਨ ਹੋਵੇਗਾ ਵਨਡੇ ਵਿਸ਼ਵ ਕੱਪ ਦਾ ਸ਼ਡਿਊਲ, ਸਟੇਡੀਅਮ ਵੀ ਬਣਾਏ ਜਾ ਰਹੇ ਨੇ ਸਮਾਰਟ। ਸੋ ਵੱਡੀ ਖਬਰ ਹੈ ਜੀ। 2023 ਦੀ ਮੇਜ਼ਬਾਨੀ ਇਸ ਸਾਲ ਅੰਤ ਦੇ ਵਿੱਚ ਭਾਰਤ 'ਚ ਹੋਣੀ ਹੈ। ਕ੍ਰਿਕਟ ਪ੍ਰਸ਼ੰਸਕਾਂ ਨੂੰ ਮੈਗਾ ਇਵੈਂਟ ਦੇ ਸ਼ਡਿਊਲ ਦਾ ਬੇਸਬਰੀ ਨਾਲ ਇੰਤਜ਼ਾਰ ਹੈ। ਹੁਣ ਪ੍ਰਸ਼ੰਸਕਾਂ ਦਾ ਇੰਤਜ਼ਾਰ ਜਲਦੀ ਖਤਮ ਹੋਣ ਵਾਲਾ ਜੀ। ਕਿਆਸ ਲਾਏ ਜਾ ਰਹੇ ਹਨ ਕਿ BCCI ਅਤੇ ICI ਅਗਲੇ ਹਫ਼ਤੇ ਮੁੰਬਈ ਵਿੱਚ ਇੱਕ ਈਵੈਂਟ ਕਰਵਾਉਣਗੇ। ਪ੍ਰੋਗਰਾਮ ਵਿੱਚ ਵਿਸ਼ਵ ਕੱਪ 2023 ਦੇ ਪ੍ਰੋਗਰਾਮਾਂ ਦਾ ਐਲਾਨ ਹੋਵੇਗਾ। ਗੁਰਬਾਣੀ ਪ੍ਰਸਾਰਨ ਸ਼ੁਰੂ ਕਰਨ ਲਈ ਸ਼੍ਰੋਮਣੀ ਕਮੇਟੀ ਸ਼ੁਰੂ ਕਰੇਗੀ ਆਪਣਾ YouTube ਚੈਨਲ। ਸੋ ਇਹ ਵੀ ਵੱਡੀ ਖਬਰ ਹੈ, ਜਿਸ ਦੇ ਨਾਲ ਹੀ ਸਾਰੇ ਮੁਫ਼ਤ ਪ੍ਰਸਾਰਨ ਦੀ ਆਗਿਆ ਦਿੱਤੀ ਜਾ ਸਕੇ। ਸੂਤਰਾਂ ਨੇ ਦੱਸਿਆ ਕਿ ਸ਼੍ਰੋਮਣੀ ਕਮੇਟੀ ਹਰਿਮੰਦਰ ਸਾਹਿਬ ਕੰਪਲੈਕਸ ਸਥਿਤ ਆਪਣੇ ਦਫ਼ਤਰ ਵਿੱਚ ਰਿਲੇਅ ਦੇ ਲਈ ਇੱਕ ਸਟੂਡੀਓ ਰੂਮ ਸਥਾਪਿਤ ਕਰੇਗੀ। ਘਟਨਾ ਦੀ ਪੁਸ਼ਟੀ ਕਰਦਿਆਂ ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਕਿ ਪ੍ਰੋਜੈਕਟ ਕਈ ਮਹੀਨੇ ਪਹਿਲਾਂ ਸ਼ੁਰੂ ਕਰ ਦਿੱਤਾ ਗਿਆ ਜੀ। ਇਸ ਨੇ ਸ਼੍ਰੋਮਣੀ ਕਮੇਟੀ ਵੱਲੋਂ ਇਸ ਸਾਲ 10 ਅਪ੍ਰੈਲ ਨੂੰ ਚੈਨਲ ਲਈ ਕਮਲਾ ਪਰਸਨ ਅਤੇ ਸੰਪਾਦਕ ਵਰਗਾ ਸਟਾਫ ਭਰਤੀ ਕਰਨ ਦਾ ਮਤਾ ਵੀ ਪਾਸ ਕੀਤਾ ਗਿਆ। ਇਸ ਵਿਸ਼ੇ ਬਾਰੇ ਹੋਰ ਦੱਸਣ ਤੋਂ ਉਹਨਾਂ ਨੇ ਫਿਲਹਾਲ ਇਨਕਾਰ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਜੀ, ਅਸੀਂ ਭਵਿੱਖ 'ਚ ਆਪਣਾ ਸੈਟੇਲਾਈਟ ਲਾਂਚ ਕਰਾਂਗੇ। ਸੈਟੇਲਾਈਟ ਨੂੰ ਕੇਂਦਰ ਸਰਕਾਰ ਤੋਂ NOC ਵਿਸਤ੍ਰਿਤ ਸਮਾਨ ਅਤੇ ਤਕਨੀਕੀ ਹੱਥਾਂ ਦੀ ਲੋੜ ਹੋਵੇਗੀ। ਗ੍ਰਿਫਤਾਰੀ ਤੋਂ ਬਚਣ ਦੀ ਕੋਸ਼ਿਸ਼ ਹੋਣ 'ਤੇ ਹੀ ਹੇਠਲੀ ਅਦਾਲਤ ਗੈਰ ਜ਼ਮਾਨਤੀ ਵਾਰੰਟ ਜਾਰੀ ਕਰੇ। ਹਾਈਕੋਰਟ ਦਾ ਵੱਡਾ ਬਿਆਨ, ਭ੍ਰਿਸ਼ਟ ਅਧਿਕਾਰੀਆਂ ਅਤੇ ਕਰਮਚਾਰੀਆਂ ਦੀ ਜਾਰੀ ਹੋਈ ਲਿਸਟ, ਪੰਜਾਬ ਸਰਕਾਰ ਦੀ ਦੋਗਲੀ ਨੀਤੀ ਦਾ ਨਤੀਜਾ, ਕੁਲਜੀਤ ਸਿੰਘ ਬੇਦੀ ਦਾ ਵੱਡਾ ਬਿਆਨ। ਮੋਗਾ ਪੁਲਿਸ ਨੇ ਨਾਕਾਬੰਦੀ ਦੌਰਾਨ 4 ਨੌਜਵਾਨਾਂ ਨੂੰ ਕੀਤਾ ਕਾਬੂ, ਹਥਿਆਰ ਅਤੇ 8 ਲੱਖ ਰੁਪਏ ਦੀ ਨਕਦੀ ਬਰਾਮਦ ਹੈ। ਪ੍ਰੈਸ ਕਾਨਫਰੰਸ ਦੇ ਦੌਰਾਨ SSP ਜੇ ਇਲੇਚੀਅਨ ਨੇ ਦੱਸਿਆ ਕਿ ਮੋਗਾ ਪੁਲਿਸ ਵੱਲੋਂ ਅਪਰਾਧਿਕ ਮਾਮਲਾ ਜੋ ਸ਼ਾਮਲ ਨੌਜਵਾਨਾਂ ਦੀ ਭਾਲ ਵਿੱਚ ਗਸ਼ਤ ਦੌਰਾਨ ਤਲਵੰਡੀ ਪੰਘੇਰੀਆਂ ਨੇੜੇ ਨਾਕਾਬੰਦੀ ਕੀਤੀ ਗਈ ਸੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਨਤਮਸਤਕ ਹੋਏ ਮਨਕੀਰ ਤੌਲਕ, ਪੁੱਤਰ ਸਣੇ ਲਿਆ ਆਸ਼ੀਰਵਾਦ। ਭਾਰਤ ਅਮਰੀਕਾ ਨੂੰ ਵਿਕਾਸ ਦੀ ਰਫ਼ਤਾਰ ਬਰਕਰਾਰ ਰੱਖਣ ਲਈ ਹੁਨਰ ਦੀ ਲੋੜ, ਮੋਦੀ। ਪੰਜਾਬ ਸਰਕਾਰ ਦੀ ਕਰੀਬ 9 ਏਕੜ ਜ਼ਮੀਨ ਇਸ ਰਾਜ ਦੇ ਵਿੱਚ ਹੈ ਜੀ।
गोवा ਦੇ ਵਿੱਚ ਅਜੇ ਉੱਥੇ ਪਿਛਲੀ ਸਰਕਾਰ ਵੱਲੋਂ ਮਾਮੂਲੀ ਕੀਮਤ ਤੇ ਇਸ ਨੂੰ ਲੀਜ਼ ਤੇ ਦੇ ਦਿੱਤਾ ਗਿਆ। ਜ਼ਮੀਨ ਜਲਦੀ ਹੀ ਖਾਲੀ ਕਰਵਾ ਲਈ ਜਾਵੇਗੀ, ਕਿਸੇ ਵਿਅਕਤੀ ਤੇ ਲੀਡਰ ਨੂੰ ਬਖਸ਼ਿਆ ਨਹੀਂ ਜਾਵੇਗਾ। ਟਾਈਟੈਨਿਕ ਜਹਾਜ਼ ਜੋ ਕਦੇ ਡੁੱਬ ਨਹੀਂ ਸਕਦਾ ਸੀ, ਉਸ ਦੇ ਡੁੱਬਣ ਦੀ ਕਹਾਣੀ ਇਹਨਾਂ ਪੰਜ ਨੁਕਤਿਆਂ ਤੇ ਰਹੀ ਹੈ। ਪੰਜਾਬ ਨੂੰ ਮਿਲੇਗਾ ਨਵਾਂ ਮੁੱਖ ਸਕੱਤਰ ਵਿਜੇ ਕੁਮਾਰ ਜੰਜਵਾ ਵੱਲੋਂ PPSC ਚੇਅਰਮੈਨ ਦੇ ਅਹੁਦੇ ਲਈ ਅਪਲਾਈ ਕਰਨ ਦੀ ਚਰਚਾ। ਪੰਚਾਇਤਾਂ ਦੇ ਸੋਸ਼ਲ ਆਡਿਟ ਦੀ ਰਿਪੋਰਟ ਜਨਤਕ ਕੀਤੀ ਜਾਵੇਗੀ। ਵਿੱਤ ਮੰਤਰੀ ਐਡਵੋਕੇਟ ਹਰਪਾਲ ਚੀਮਾ ਨੇ ਪ੍ਰਵਾਸੀ ਭਾਰਤੀ ਮਾਮਲਿਆਂ ਬਾਰੇ ਮੰਤਰੀ ਕੁਲਦੀਪ ਧਾਲੀਵਾਲ ਦੀ ਸ਼ਮੂਲੀਅਤ ਵਾਲੀ ਕੈਬਨਿਟ ਸਬ ਕਮੇਟੀ ਨੇ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਨੂੰ ਸੂਬੇ ਦੀਆਂ ਸਾਰੀਆਂ ਪੰਚਾਇਤਾਂ ਦਾ ਦਸੰਬਰ 2023 ਤੱਕ ਸੋਸ਼ਲ ਆਡਿਟ ਕਰਵਾਉਣ ਦੇ ਨਿਰਦੇਸ਼ ਦੇ ਦਿੱਤੇ ਨੇ। ਦੋਸਤੋ, ਇਹ ਸਨ ਸੂਬੇ ਪੰਜਾਬ ਦੀਆਂ ਆਮ ਅਤੇ ਖਾਸ ਖਬਰਾਂ। ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।